ਬਰਸਾਤੀ ਬਹੁਤ ਕਰਦੇ ਆ ਵਾਰੀ ਤੇ ਕਹਿੰਦੇ ਸੀ 95%। ਗਰਮੀ ਸਰਦੀ ਦਾ ਵਕਤ ਆਉਂਦਾ ਕਿਆ ਵਿੱਚ 90-95% ਗੱਡੀ ਚੰਗੀ ਚਲਾਈਆਂ ਚੰਗੀਆਂ ਦੰਦ ਕੋਈ ਨਹੀਂ ਗੱਡੀ ਨੂੰ ਯੂਰੋ 12 ਮਾਡਲ ਦਾ 14.5 ਲੱਖ ਰੁਪਏ ਡਿਮਾਂਡ ਆ ਆਖਰ ਕਰਾਓ ਜੀ 12.5 ਲੱਖ 12.5 ਲੱਖ ਰੁਪਏ ਜੀ ਅੱਜ ਲੈ ਕੇ ਦੇ ਬਟ 12.5 ਲੱਖ ਰੁਪਏ ਜੀ ਹਾਂਜੀ ਹਰੀਗੋਰ ਵੱਟੂ ਸਾਹਿਬ ਹਾਂਜੀ ਕੋਈ ਚੰਗੀ ਗੱਡੀ ਦਾ ਵੀ ਕੰਮ ਕਰ ਲਿਆ ਇਹ ਤੀਜੀ ਜਿਹੜਾ ਇਹਦੇ ਲਿਆਂਦੀ ਵੀ ਆ ਸਪੈਸ਼ਲ ਆਪ ਸਾਹਿਬ ਉਹ ਜ਼ਿਆਦਾ ਦੀ ਗੱਡੀ ਦੇ ਵੀ ਗਾਹਕ ਵਿੱਚ ਦਿੰਦੇ ਆ ਵਾਸਤੇ ਬੈਗ ਚੁੱਕੀ ਫਿਰਦੇ ਆ ਬੈਗ ਹਾਂ ਉਹ ਮੁਸਾਫਰ ਬੰਦੇ ਆ ਕੀ ਸ਼ਾਇਦ ਉਹ ਇੱਥੇ ਹੀ ਹੁੰਦੇ ਆ ਉਹ ਖੜਾ ਹੈ ਯਾਰ ਤੇਰੀ ਉਹ ਪਸੰਦ ਕਰੋ ਤੁਸੀਂ ਚਾਰ ਛੂਟ ਕਰਾਓ ਮੈਂ ਉੱਥੇ ਹੀ ਤੁਹਾਡਾ ਸੌਦਾ ਕਰ ਦੇਣਾ ਹੋ ਗਿਆ ਪਰ ਠੀਕ ਹੋ ਗਿਆ ਇਹਨਾਂ ਦਾ ਸੌਦਾ ਕਰਨਾ ਹੈ ਗੱਡੀ ਦਾ ਗੱਡੀ ਦਾ ਇਹਨਾਂ ਨਾਲ ਹੀ ਕਰਨਾ ਇਹਨਾਂ ਨੂੰ ਨਾ ਵੇਚਦਾ ਹੀ ਸਦਾ ਹਾਂ ਬਸ ਸਾਹਿਬ ਆ ਗਏ ਜਿਹੜਾ ਇੰਤਜ਼ਾਰ ਸੀਗਾ ਬਸ ਤੁਸੀਂ ਆਪਣਾ ਪਿਆਜ਼ਾ ਦੇ ਦਿਓ ਇਹਨਾਂ ਨੂੰ 12.5 ਯੂਰੋ ਜੀ 12.5 ਰੇਟ ਲੱਗ ਗਿਆ ਨਾ ਜੀ ਯਾਰ 12.5 WhatsApp ਗੱਡੀ ਲੈ ਕੇ ਦਿਓ ਕਿੰਨੇ ਦੀ ਲਿਆ ਦਈਏ 12.5 ਲੱਖ ਰੁਪਏ 14 ਲੱਖ ਰੁਪਏ 50,000 ਰੁਪਏ ਲੱਖ ਰੁਪਏ ਦੀ 13 ਲੱਖ ਰੁਪਏ ਦੀ ਲਓ ਜੀ ਇਹ ਕਸਮ ਟੁੱਟਣੀ ਚਾਹੀਦੀ ਹੈ 13 ਤੇ 14 ਦੀ 50,000 ਵਧਾਤਾ WhatsApp 13 ਲੱਖ ਰੁਪਏ ਜੀ ਯਾਰ ਉਰੇ ਤੇ ਆ ਲੈ ਸਕਦਾ ਤੂੰ ਯਾਰ ਇਹ ਕਿਹੜੀ ਗੱਲ ਆ ਬਾਬੇ ਨੂੰ ਲਿਆ ਵੀਡੀਓ ਚ ਬਾਬਾ ਅੱਜ ਗੱਡੀ ਲਿਆਓ ਜੀ ਬਾਬੇ ਦੀ ਯੂਰੋ ਆ ਰਹੀ ਆਪਣਾ ਮੇਰੀ ਗੱਡੀ ਆ ਰਹੀ ਤੇ ਟਾਈਮ ਨਾਲ ਕਿਉਂ ਨਹੀਂ ਮੋਬਾਈਲ ਬਾਬੇ ਨੇ ਉਸਤਾਦ ਨੂੰ ਖੈਰਬਾਦ ਕਹਿ ਦਿੱਤਾ ਪਹੁੰਚੇ ਕੇ ਜਾਣਾ ਚੌਧਰੀ ਅਬਦੁਲ ਗਫਾਰ ਗੁਜਰ ਅਸੀਂ ਇਕੱਠੇ ਸਭ ਜਾ ਰਹੀ ਸੀ ਅੱਛਾ ਹਾਂ ਹਾਂਜੀ 13 ਲੱਖ ਰੁਪਇਆ ਹੁਣ ਕਿੰਨੇ ਦੀ ਦੇਣੀ ਕਿੰਨੇ ਦੀ 13 ਜੀ 14 ਬਾਬਾ ਸਾਹਿਬ ਮੈਂ ਜੈਨਮਨ ਕਹਿ ਰਿਹਾ 13.5 ਲੱਖ ਰੁਪਏ ਦੀ ਲੈ ਤੁਹਾਡਾ ਹੋ ਗਿਆ ਨਾ ਬਿਸਮਿਲ੍ਲਾ ਕਰੋ ਮੋਢੇ ਨਾਲ ਮੋਢੇ ਲਗਾਓ ਤੇ ਕੰਮ ਕਰਾਓ 13.5 ਲੱਖ ਰੁਪਇਆ ਡਾਕਟਰ ਸਾਹਿਬ ਕਿਆ ਜਵਾਬ ਹੈ ਜੀ ਬਾਬੇ ਦੇ ਹੱਥੋਂ ਹੀ ਅੱਜ ਆਓ ਜੀ ਬਾਬੇ ਦੇ ਹੱਥੋਂ ਅੱਜ ਜੂਆ ਫੜ ਲਾ ਇੱਥੇ ਨਾ ਠੀਕ ਆ ਜੀ ਆ ਬਾਬਾ ਬ੍ਰਾਂਡ ਆ ਲਓ ਜੀ ਸਾਡੇ ਬਜ਼ੁਰਗ ਇੱਧਰ ਫਾਣਾ ਹੀ ਉੱਥੇ ਬਾਬਾ ਤੂੰ ਸ਼ਹਿਰ ਬਣਾ ਕੇ ਆ ਗਿਆ ਕਿਆ ਬਾਤ ਹੈ ਜੀ ਬਿਸਮਿਲ੍ਲਾ ਕਰੋ ਜੀ ਬਾਬਾ ਇਹ ਕਿਵੇਂ ਪੜਾ ਰਹੇ ਆ ਹਾਂਜੀ ਜੀ ਦੱਸੋਗੀ ਹੋ ਗਈ ਜੀ ਦੱਸੋ ਜੀ ਡਾਕਟਰ ਸਾਹਿਬ 13.5 ਲੱਖ ਰੁਪਏ ਬਾਬੇ ਹੋਣੀ ਕਹਿ ਰਹੇ 14 ਗਿਆ ਬਾਬੇ ਹੋਣਾ ਨੇ ਨਹੀਂ ਸਾਡੇ ਯਾਰ ਬਾਬੇ ਹੋਣਾ ਨੇ ਇੱਧਰ 2-3 ਬਾਬੇ ਆ ਅੱਛਾ 2-3 ਬਾਬੇ ਆ ਸਾਰੇ ਬਾਬੇ ਮਿਕਸ ਕਰ ਦਿੱਤੇ ਕੋਈ ਆਰਮੀ